viewers, welcome to our channel Baap Re Baap Prank Ka Baap. Today we are in Ludhiana and we are going to play a prank with Ludhianvis. तो ਅੱਜ ਦਾ ਪ੍ਰੈਂਕ ਸੱਚ ਉਹ ਕੀ ਹੋ ਗਿਆ ਭਰਾ, ਕੀ ਹੋ ਗਿਆ ਤੈਨੂੰ? ਮੂੰਹ ਤੇ ਹੱਥ ਰੱਖ ਲੈ। ਅੱਜ ਦਾ ਆਹੀ ਤਾਂ ਪ੍ਰੈਂਕ ਆ। ਚਲੋ ਦੇਖਦੇ ਆ ਕੀ ਐਕਸਪ੍ਰੈਸ਼ਨ ਹੁੰਦੇ ਆ ਲੋਕਾਂ ਦੇ। ਨਾਲੇ ਲਾਈਕ ਕਰਿਓ ਵੀਡੀਓ ਨੂੰ, ਜੇ ਪਸੰਦ ਆਵੇ ਸ਼ੇਅਰ ਕਰਨਾ ਐਂਡ ਸਬਸਕ੍ਰਾਈਬ ਤਾਂ ਕਰ ਹੀ ਦਿਓ। ਤੂੰ ਵੀ ਕਹਿ ਦੇ ਮਾੜਾ ਜਿਹਾ। ਕਰ ਦਿਓ ਜੀ, ਕਰ ਦਿਓ, ਜੋ ਮੁੰਡਾ ਕਹਿੰਦਾ ਸਭ ਕਰ ਦਿਓ ਤੁਸੀਂ। ਅੱਛ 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 ਅੱਛ